ਹੈਲੋ ਗਾਇਸ, ਸਵਾਗਤ ਕਰਦੇ ਫਿਰ ਤੋਂ ਅੰਮ੍ਰਿਤਸਰ ਕਾਈਟ ਲਵਰ ਅਤੇ ਹੋਰ ਕੀ ਹਾਲ ਚਾਲ ਸਾਰੇ ਦੋਸਤਾਂ ਦੇ ਆਪਣੇ ਦਾ। ਅਤੇ ਆਪਾਂ ਉਡਾਉਣ ਲੱਗੇ ਅੱਜ ਪਤੰਗ, ਉਹ ਵੀ ਆਮ ਡੋਰ 'ਤੇ ਪੇਚੇ ਲਾਉਣੇ ਆ, ਅਤੇ ਦੋ ਤਿੰਨ ਪੇਚੇ ਲਾਉਣੇ ਸਿਰਫ, ਅਤੇ ਬਾਕੀ ਵਲੋਗ ਆਉਣਗੇ ਹੁਣ ਹਫ਼ਤੇ 'ਚ ਦੋ ਤਿੰਨ ਵਲੋਗ ਕੋਸ਼ਿਸ਼ ਕਰਾਂਗਾ ਕਿ ਜ਼ਰੂਰ ਪਾਇਆ ਕਰਾਂਗਾ, ਅਤੇ ਨਾਲੇ ਦੁਕਾਨਾਂ ਦੇ ਵੀ ਵਲੋਗ ਸ਼ੁਰੂ ਕਰਨੇ ਯਾਰ, ਉਹ ਵੀ ਕਰਾਂਗਾ ਜ਼ਰੂਰ, ਠੀਕ ਆ। ਬਾਕੀ ਯਾਰ ਅਸੀਂ ਪਤੰਗ ਉਡਾਉਣ ਲੱਗੇ ਹਾਂ ਅਤੇ ਫਿਰ ਤੁਹਾਨੂੰ ਪੇਚਾ ਦਿਖਾਉਂਦੇ ਹਾਂ ਪਤੰਗ ਨਾਲ ਲਾ ਕੇ, ਅਤੇ ਠੀਕ ਆ ਜੀ। ਬਾਕੀ ਹੁਣੇ ਤੁਹਾਨੂੰ ਵਲੋਗ ਘੈਂਟ ਘੈਂਟ ਹੋਣਗੇ। ਹਵਾ ਘੈਂਟ ਆ, ਹਵਾ ਤੇ ਘੈਂਟ ਆ, ਤੇ ਮੌਸਮ ਵੀ ਘੈਂਟ ਆ, ਬੱਦਲ ਬੁੱਦਲ ਘੈਂਟ ਹੁੰਦੇ ਆ। ਸ਼ੇਅਰ ਕਰੋ ਆਪਣੀ ਪਤੰਗ ਵੀ ਛੂਟਦੀ ਜਾਂਦੀ ਹੋਈ ਆਸਮਾਨ 'ਚ, ਘੈਂਟ ਲੱਗਦਾ ਵਾ। ਉਹ ਉੱਡ ਗਈ ਨਾ ਪਤੰਗ, ਦਿਖਾ ਦੇ ਮਾੜੀ ਯੂਮ ਕਰਕੇ, ਪੇਚਾ ਲੱਗਣਾ ਉਹਨਾਂ ਹੀ। ਯਾਰ ਵੀ ਚੈੱਕ ਕਰਾ ਸਾਰਾ ਆਪਣਾ ਕਬੂਤਰ ਦਾ ਵੇ, ਹਾਲੇ ਵੀ ਗੁੱਡੀ ਉੱਡਦੀ ਆ, ਬਸਰ 'ਚ ਸ਼ੁਰੂ ਹੋ ਗਈ ਉੱਡਣੀ ਹਾਲੇ। ਪਤਾ ਨਹੀਂ ਯਾਰ ਡੋਰ 'ਚ ਕਿਉਂ ਵੱਟ ਆਉਣ ਲੱਗ ਪਏ ਯਾਰ, ਆਮ ਡੋਰ 'ਚ ਵੀ ਵੱਟ ਆਉਂਦੇ ਯਾਰ ਮੇਰੀ ਤੋਂ। ਰੌਲਾ ਪਾਉਂਦੇ ਨੇ ਥੱਲੇ, ਹਾਂ ਵੀ ਖੇਡਣ ਦਿਆ ਆਪਣੀ ਪਤੰਗ ਚੈੱਕ ਹੋਣਾ, ਵੇਖ ਕੇ ਹੋਣਾ ਉੱਡੀ ਜਾਣੀ ਚਾਹੀਦੀ। ਹਵਾ ਬਦਲਦੀ ਯਾਰ ਪਈ ਆ, ਵਾਹ ਥੋੜੀ ਥੋੜੀ ਚੱਲਣ ਦੀ, ਇੰਨੀ ਵੀ ਨਹੀਂ ਚੱਲਣ ਦੀ। ਹੁਣ ਵਾਹ ਚ ਲੱਗ ਗਈ ਨਾ ਤਾਂ, ਥੱਲੇ ਥੱਲੇ ਵਾਹ ਨੀ ਹੁੰਦੀ ਹੁਣ, ਉੱਤੇ ਉੱਤੇ ਜ਼ਿਆਦਾ ਵਾਹ ਹੁੰਦੀ ਆ। ਉਹਨੇ ਡੋਣੀ ਨੀ ਉਧਰ, ਉਹਨਾਂ ਦੇ ਪੇਚਾ ਨੀ ਲੱਗਣਾ, ਐਡੀ ਸੋਹਣੀ ਹਵਾ ਨੀ ਉਧਰ ਬਦਲ ਗਈ। ਹੋਰ ਡੋਣ ਦਿਆ ਬੰਦਾ ਭਾਜੀ, ਆਪ ਤੰਗ ਨਾ ਉਹ ਬੰਦਾ ਡੋਣ ਦਿਆ, ਉਹ ਲਾ ਵੀ ਲਈ ਉਹਨੇ, ਉਹਨੇ ਲਾ ਵੀ ਲਈ ਆ। ਆਪਾਂ ਸੋਚਿਆ ਸੀ ਪੇਚੇ ਲਾਵਾਂਗੇ, ਮੈਂ ਵੀ ਸੋਚਿਆ, ਮੈਂ ਉਹਦੇ ਕਰਕੇ ਚੜਿਆ ਨਾ ਪੇਚੇ ਲਾਉਣ, ਮੈਂ ਉਹ ਡੋਣ ਦਾ ਉਹ ਗੁੱਡਾ ਵੱਢ ਕੇ ਆਉਣਾ। ਕਿਹੜਾ? ਉਹ ਜਿਹੜਾ ਸਭ ਤੋਂ ਉੱਤੇ ਕਾਲਾ ਆ, ਪਤਾ ਨਹੀਂ ਕਿੱਥੋਂ ਉੱਡਿਆ ਉੱਡਿਆ ਲਾਗੂ ਕਾਲਾ ਪਈ ਆਖਣ ਦੇ ਉੱਡਾ ਕਾਲਾ। ਉਹ ਗੁੱਡੇ ਨਾਲ ਆਈਏ
ਅੱਗੋਂ ਪੈਣ ਚਲੋ ਜੀ ਓਏ ਗਿਆ ਏ ਇਹ ਆ ਆਮ ਡੋਰ ਦਾ ਕਮਾਲ ਚੈੱਕ ਕਰੋ ਕੰਮ ਚੱਲਦਾ ਏ ਬਹੁਤ ਜਾਂਦਾ ਏ ਆਹ ਆਪਣੇ ਪਤੰਗ ਲੱਗੇ ਨਾ ਲਾਉਣ ਲੱਗੇ ਆ ਪੇਚਾ ਫਸ ਗਿਆ ਪੇਚਾ ਫਸ ਗਿਆ ਨਿਕਲ ਗਈ ਨਿਕਲ ਗਈ ਨਿਕਲ ਗਈ ਆ ਇੱਧਰ ਫੋਨ 'ਚ ਆ ਗਏ ਆ ਥੱਲੇ ਖਿੱਚ ਲਈ ਇਹਨੇ ਥੱਲੋਂ ਖਿੱਚਣੀ ਆ ਖਿੱਚਣ ਦੇ ਖਿੱਚਦੀ ਖਿੱਚਣ ਲੱਗੇ ਜੇ ਦਰੋਪੜੀ ਲੱਗੀ ਪਤੰਗ ਲੱਗੇ ਆ ਜੀ ਫੇਰ ਪੇਚਾ ਚੈੱਕ ਕਰਿਓ ਆਹ ਆਪਣੀ ਪਤੰਗ ਜੇ ਆਹ ਦੂਸਰੇ ਜੇ ਥੱਲੇ ਆਹ ਅਤੇ ਆਹ ਆਪਣੀ ਉੱਤੇ ਦੋ ਪਤੰਗ ਹੈ ਜੀ ਹੁਣ ਪਤੰਗ ਪਤੰਗ ਦਾ ਪੇਚਾ ਆਊਗਾ ਪਤੰਗ ਫੇਰ ਲੱਗੀ ਹੈ ਗਾਜੀ ਪੇਚਾ ਉੱਤੇ ਆਪਣੇ ਜੀ ਉਹਦੀ ਥੱਲੇ ਜੇ ਉਹ ਥੱਲੋਂ ਖਿੱਚਣ ਦਿਆ ਜੀ ਉਹ ਆਪਣੀ ਵੀ ਗਈ ਆਪਣੀ ਟੁੱਟੀ ਹੋਣੀ ਆ ਦੂਸਰੀ ਹੁਣ ਇਹਨਾਂ ਲੱਗਣਗੇ ਪੇਚੇ ਪਹਿਲਾਂ ਤਾਂ ਆਪਣੀ ਵੱਢੀ ਗਈ ਆਪਾਂ ਦੋ ਤਿੰਨ ਪੇਚੇ ਲਾਉਣੇ ਆ ਤੇ ਫਿਰ ਆਪਾਂ ਦੋ ਪੇਚੇ ਲੱਗੇ ਸੀ ਆਪਣੇ ਨਾ ਕੜਿੱਕ ਕਰਕੇ ਟੁੱਟ ਗਈ ਆਪਾਂ ਪਹਿਲਾਂ ਵੀ ਲਾਇਆ ਸੀ ਨਾ ਪੇਚਾ ਤਾਂ ਕਰਕੇ ਕੜਿੱਕ ਲੱਗ ਗਏ ਤਾਂ ਕਰਕੇ ਪਰਸੋਂ ਵੀ ਡਾਈ ਸੀ ਉਸ ਦਿਨ ਜਿੱਦਣ ਇੱਕ ਦਿਨ ਡਾਈ ਉਹਦੇ ਅੱਗੇ ਲਪੇਟੀ ਸੀ ਚੱਲ ਕੋਈ ਗੱਲ ਨੀ ਹੁਣੇ ਕਰਦੇ ਆ ਕੋਈ ਨੀ ਫਿਰ ਬੜਾ ਡੋਰ ਚੁੱਕ ਲਾ ਹੁਣੇ ਨਾ ਕਿੰਨੀ ਵੱਲ ਗਈ ਬੜਾ ਹੀ ਪਤੰਗ ਜੀ ਯਾਰ ਭਈਆ ਜੀ ਆਪਾਂ ਦੂਜੀ ਪਤੰਗ ਸੇਮ ਪਤੰਗ ਦੂਜੀ ਪਤੰਗ ਆਪਣੀ ਜੁੜਵਾ ਭਲਾ ਡਾਲਿਆ ਆਪਾਂ ਪਹਿਲਾਂ
ਵਾਹ ਬੜੀ ਬੰਦ ਹੋ ਗਈ ਯਾਰ ਯਾਰ ਆਵੇ ਨਾ ਕੜਿੱਕ ਬੜੇ ਲੱਗੇ ਸੀ ਬੜੀ ਡੋਰ ਕੱਢੀ ਆ ਬੜੀ ਡੋਰ ਸੁੱਟੀ ਆਪਾਂ ਤੋੜ ਕੇ ਜਿੱਥੇ ਜਿੱਥੇ ਕੜਿੱਕ ਲੱਗੇ ਸੀ ਉੱਡ ਜਾ ਥੋੜੀ ਜਿਹੀ ਵੱਧ ਜਾਂ ਵੱਧਦੀ ਵੀ ਨੀ ਪਈ ਯਾਰ ਵਧੇ ਛੇਤੀ ਕਰ ਲਾਫੀ ਆਉਂਦੀ ਆ ਹਵਾ ਬੰਦ ਹੋ ਗਈ ਉਹ ਥੋੜੀ ਬਹੁਤੀ ਹੈਗੀ ਉਹ ਮਾੜੀ ਮਾੜੀ ਚੱਲੀ ਯਾਰ ਬਲੋਕ ਚ ਦੂਰ ਬੜੀ ਲੱਗਦੀ ਆ ਬਹੁਤ ਵਧਾ ਲਈ ਜਾਂਦੇ ਬਾਵਾਂ ਦੁਕਾਉਣ ਵਾਲਾ ਕੰਮ ਹੈਗਾ ਅਭੀ ਭਾਜੀ ਹੁਣ ਆਉਂਦੇ ਆ ਜੀ ਉੱਪਰ ਨਾ ਆਈ ਡੋਰ ਖਿਲਰੀ ਹੋਈ ਆ ਠੀਕ ਆ ਸਮਝ ਆਇਆ ਤੰਗ ਵੱਧ ਲੈਂਦੇ ਇੱਕ ਵਾਰੀ ਪਤੰਗ ਲਾਉਣ ਦਿਆ ਤੇ ਦੂਜਾ ਪੇਚਾ ਨਹੀਂ ਹੋਇਆ ਆਪਣਾ ਤੇ ਫਿਰ ਕਰੀਏ ਵਲੋਗ ਦਾ ਐਂਡ ਤੇ ਆਪਣੀ ਪਤੰਗ ਉੱਡਦੀ ਹੋਈ ਤੇ ਫਿਰ ਅਗਲਾ ਵਲੋਗ ਪਾਵਾਂਗੇ ਲੇ ਕੱਲ੍ਹ ਪਾਵਾਂਗੇ ਹੈ ਨਾ ਵੀ ਫਿਰ ਅਤੇ ਬਾਕੀ ਯਾਰ ਵੀਡੀਓ ਲਾਈਕ ਸ਼ੇਅਰ ਕਰਦਾ ਕਰੋ ਅਤੇ ਨਹੀਂ ਨਾਲੇ ਯਾਰ ਆਪਣਾ ਸੋ ਕੇ ਕਰਾਉਣ ਜਲਦੀ ਜਲਦੀ ਠੀਕ ਆ ਸੋ ਸੋ ਕੇ ਤੇ ਹੋਰ ਵੀਡੀਓ ਦੇ 50 ਕੇ ਹੋਣੇ ਚਾਹੀਦੇ ਆ ਹਾਂ ਲੋ